हाँ जी, 6वें दिन की मॉर्निंग होगी। तुम ये देख लो मॉर्निंग कितनी सोहनी है। आहा, ओ वाह। बेसिकली रात मैं कैंप साइट दे विच आ गया सीगा। तो देखे होने लास्ट वाली वीडियो दे विच मैं कुकिंग वगैरह की है। तो ये एक क्विक मेरा लंच, जिहड़ा लंच कह लो या ब्रेकफास्ट कह लो, हाँ ब्रेकफास्ट की प्लैनिंग है ये। तो आ देख लो, मतलब आपका पानी गर्म होने रखता मैं, ठीक है, पानी पी के फ्रैश फ्रुश हो जाऊँगा, फिर चाह चू बना के आके तो निकलता। एक किलोमीटर उच्चा रॉक है, ये भी एक मतलब डेस्टिनेशन है। मैं आपकी जिंदगी दे विच दो तीन इहो जिहियां डेस्टिनेशनां कीतियां भी जिहड़ियां वर्ल्ड दियां बड़ियां फेमस है। एक तां फ्रेजर आइलैंड, जिहड़ा वर्ल्ड दा लार्जेस्ट सैंड आइलैंड है, ओडा वड्डा सैंड आइलैंड किते नहीं गा, ठीक है। दूजा ए वाला रॉक जिहड़ा कि वर्ल्ड दा लार्जेस्ट रॉक है। फिर मैं दोबारे दस दिना, उलरू इज अ ला इट्स अ बिगेस्ट रॉक बट इट्स नॉट अ वर्ल्ड्स बिगेस्ट रॉक, ठीक है। ये वर्ल्ड का बिगेस्ट रॉक है बट ए इस करके इन्ना फेमस नहीं गा क्योंकि इतने रीच करना इज नॉट अ ईजी, इतने ये रीच करना बहुत औखा है। मैनू पता बाकी जेडे इट्स नॉट ईजी ईजी टू रीच हेयर। उलरू इज अ मोर पॉपूलर क्योंकि वह सेंटर च रह जाता ऑस्ट्रेलिया के, बाकी वो थोड़ी बहुत एबोरिजिनिंग हिस्टरी जुड़ी हुई है, न्यूज़ के रह गया ज़्यादा करके पॉपूलर हो गया है ना। वैसे इन्ना ज़्यादा वो वड्डा है नहीं गा जिड्डा ये है। बाकी मैं सुनने जाके दिखाना उत्थे की है जी। आप हुण जिहड़ा माउंट अगस्ता दा अकोमोडेशन आप लगे हैं छड्डन, ठीक है। अज फिर वही 10-11 बज गए इतों निकलते निकलते। तो आ है इन्हां दा पंप फ्यूल स्टेशन, इतों मैं हुणे तेल पवाया। देखो आ फ्यूल स्टेशन है, डीजल पेट्रोल दोनों है गए इत्थे, ठीक है। एक फैमिली रन, एक फैमिली है मतलब जिहड़ा इन्हां नूं रन करदी है, ठीक है। इन्हां कोल पब भी हैगा अंदर, ठीक है। आ हुण मकैनिक, इत्थे नो एंट्री दा बोर्ड लग्गा होया। ठीक है, आ इन्हां दा बुश मकैनिक, तुहानूं बुश मकैनिक दिखा दिंदे आ देख लो, ठीक है। यह मकैनिक शॉप है, ठीक है। जिहड़े कोई इत्थे कार कूर खराब हो जाती है या टायर टूर, क्योंकि टायर तो नॉर्मल है यार इत्थे पट्टने है ना कारां दे, तां उहदे वास्ते आ ये। अज ना हवा बहुत चली जाती है इस करके थोड़ा जि विंड नॉइज़ हुई तो प्लीज़ उन्हें अवॉइड करो है ना। तो जिहड़ा बेसिकली ये हैगा एक कैटल पूल है, ठीक है। इतने गावं पानी पूनी पीन आदियाँ, ठीक है। इतने थोड़ी जी वाइल्ड लाइफ हैगी, बतकं फिर अंदर, तो इतने हमेशा पानी रहा वॉटर रिस्क एरिया। इतने मैं तुम्हें पढ़ के दसदा की लिखा है, एक कैटल पूल आउटबैक ऑइसिस। भी ये बंद ने 1866 इन्होंने बनाया सी, बाई का की नाम से कैंप इन नॉर। ये बाई देख लो यार, इन्होंने एक्सप्लोर किया ना पहला इतने आए थे। यद नाम है पॉइनियर स्टॉकमैन, पॉइनियर स्टॉकमैन ई टी हॉकी हॉकी, ठीक है। द किंग्सफोर्ड मेल रन, हाँ जी, जिहड़ा किंग्सफोर्ड स्मिथ मेल रन है, वो जिहड़े बंदा सीगा किंग्सफोर्ड स्मिथ सीगा ना, उन्हें वो पहली कमर्शियल एयरलाइन जी ऑस्ट्रेलिया दे विच हैगी है, उहदी सीगी मतलब उहदी कमर्शियल एयरलाइन सी। तां ही मैं दस रहा भी जिहड़ा सिडनी दा एयरपोर्ट है वो अपने किंग्सफोर्ड, जिहड़ा सिडनी दा एयरपोर्ट हैगा वो किंग्सफोर्ड स्मिथ दे नाम ते है, ठीक है। तो वो ये किंग्सफोर्ड स्मिथ है जिहदा मैं अज मेल रन कर रहा। इन्हें पहली कमर्शियल एयरलाइन चलाई सी जिन्हें कि अपना गैसको जंक्शन जितों मैं आया उतों सारा रन करते, मेल मेल डिलीवर करते
ਅਤੇ ਬਾਕੀ ਤੁਸੀਂ ਦੇਖਦੇ ਰਹੋ ਇਹਦੇ ਬਾਰੇ। ਹਜੇ ਤਾਂ ਇਹ ਪਹਿਲਾ ਸਟੈਪ ਹੈ ਕਿੰਗਸਫੋਰਡ ਦਾ, ਜਿਹੜਾ ਮੇਰਾ ਮੇਨ ਟ੍ਰਿਪ ਦਾ ਮਕਸਦ ਸੀਗਾ ਕਿੰਗਸਫੋਰਡ ਸਮਿਥ ਮੇਲ ਰਨ ਕਰਨਾ ਸੀਗਾ। ਵੂਲਵੈਗਨ ਪਾਥਵੇ ਤਾਂ ਇਟਸ ਅ ਸਟ੍ਰੇਟ ਫੋਰਵਰਡ ਡਰਾਈਵ ਹੈ ਨਾ, ਥੋੜ੍ਹੇ ਬਹੁਤ ਵਿੱਚ ਉਹ ਪੂਲ ਵਗੈਰਾ ਸੀਗੇ ਜਾਂ ਜਿਹੜੇ ਵੈਲ ਹੈ ਉੱਥੇ ਉਹ ਸੀਗੇ, ਬਟ ਜਿਹੜੇ ਕਿੰਗਸਫੋਰਡ ਸਮਿਥ ਮੇਲ ਰਨ ਹੈ ਉਹ ਆਪਣੇ ਜ਼ਿਆਦਾ ਮਤਲਬ ਮੇਰੇ ਐਡਵੈਂਚਰਸ ਦਾ ਪਾਰਟ ਹੈ। ਬਾਕੀ ਤੁਹਾਨੂੰ ਉਹ ਮੈਂ ਦਿਖਾਉਂਦਾ ਰਹਿੰਦਾ ਵੀ ਉਹ ਕੀ ਹੈਗਾ ਹੈ ਨਾ। ਅਤੇ ਬਾਕੀ ਤੁਸੀਂ ਇਹ ਦੇਖਦੇ ਰਹੋ, ਆਹ ਜਿਹੜਾ ਹੈਗਾ ਆਹ ਕੈਟਲ ਪੂਲ ਹੈ, ਇੱਥੋਂ ਗਾਵਾਂ ਪਾਣੀ ਪੀਂਦੀਆਂ, ਠੀਕ ਹੈ। ਥੋੜ੍ਹਾ ਜਿਹਾ ਮੈਂ ਇਮੋਸ਼ਨਲ ਹੋ ਗਿਆ ਯਾਰ, ਬਹੁਤ ਚਿਰ ਦਾ ਡਰੀਮ ਸੀਗਾ ਆਹ ਕਿੰਗਸਫੋਰਡ ਸਮਿਥ ਡਰਾਈਵ 'ਤੇ ਆਉਣ ਦਾ ਮੇਰਾ, ਅਤੇ ਕੁਛ ਨਾ ਕੁਛ ਕਰਕੇ ਆਪਣਾ ਰਹਿ ਜਾਂਦਾ ਸੀ। ਤਾਂ ਪਰ ਰੇਲੀ ਰੇਲੀ ਔਸਮ, ਰੇਲੀ ਔਸਮ ਹੈ, ਠੀਕ ਹੈ। ਜਿਹੜਾ ਤੁਸੀਂ ਮੇਰੀ ਸ਼ਕਲ ਦੇਖ, ਮੈਂ ਐਨਕਾਂ ਲਾਈਆਂ ਹੋਈਆਂ, ਮੇਰੀ ਅੱਖਾਂ 'ਚ ਪਾਣੀ ਆ ਰਿਹਾ ਆਹ ਚੀਜ਼ ਦੱਸਦੇ ਹੋਏ ਵੀ ਮੈਂ ਇੱਥੇ ਆ ਗਿਆ ਹੈ ਨਾ। ਅਤੇ ਇੱਕ ਮੇਰਾ ਡਰੀਮ ਹੈ ਇਹ ਮਤਲਬ ਰੀਅਲੀ ਇਮੋਸ਼ਨਲ ਹੈ ਜਿਹੜਾ ਮੈਂ, ਹੈ ਨਾ। ਅਤੇ ਬਾਕੀ ਤੁਸੀਂ ਦੇਖਦੇ ਰਹੋ ਯਾਰ, ਇਹ ਹੈਗੇ ਦਾ ਪੌਂਡ ਡਰਾਈਵ, ਠੀਕ ਹੈ। ਇੱਧਰ ਜਾ ਕੇ ਆਪਾਂ ਬਾਕੀ ਮੈਂ ਤੁਹਾਨੂੰ ਡਰੋਨ 'ਚ ਦਿਖਾਉਣਾ ਵੀ ਉਹ ਕਿਵੇਂ ਹੈ। ਆਹ ਪਹਾੜਾਂ ਦੇ ਵਿੱਚ ਦੀ ਜਾਣੀ ਜਾਊਗੀ ਇਹ ਸਾਰੀ ਡਰਾਈਵ। ਆਪਾਂ ਹੁਣ ਮੈਂ ਫਿਰ ਉੱਥੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ ਉਹਦੇ ਕਰਕੇ ਵਾਕ ਦਾ ਕੋਈ ਫਾਇਦਾ ਨਹੀਂ ਗਾ ਪਹਾੜ ਦੇ ਉੱਤੇ, ਤਾਂ ਕਰਕੇ ਮੈਂ ਡਰੋਨ ਤੋਂ ਲੈਂਦਾ ਸ਼ੋਟ। But I can't see if you're right here next to me. Something's wrong, wasn't it fun? Is it now we're done? You get dressed, I'm like a mess, and you tell me to confess, and you tell me to confess. Oh, I don't know what to say, what to do, how to make you see this is nothing can be a life, it might just have been a bad dream. You can run, you can hide, but you can't put the blame on me, because you're acting like a volcano, turning to be my savior. Nothing you do can save us, save us, because you're acting ਸਭ ਤੋਂ ਜ਼ਰੂਰੀ ਹੈ ਇੱਥੇ ਸਨਸਕ੍ਰੀਨ, ਤੜਕੇ ਉੱਠਣ ਸਾਰ ਹੀ ਲਾ ਲਓ। ਮੈਂ ਅੱਜ ਭੁੱਲ ਗਿਆ ਸੀਗਾ, ਮੇਰੀ ਥੋੜ੍ਹੀ ਬਹੁਤ ਸਨਬਰਨ ਹੋ ਗਈ, ਠੀਕ ਹੈ, ਖੁਰਕ ਜੀ ਹੋ ਰਹੀ ਹੈ। ਬੇਸਿਕਲੀ ਇਹ ਹੈਗਾ ਹੁੰਡੀ, ਮੁੰਡੀ ਸਿਗਨੇਚਰ ਆਫ ਹੇਅਰ ਇਜ਼ ਲੋਕਲ ਐਬਰੀਜਨਲ ਜਿਹੜੇ ਬੰਦੇ ਆਏ ਸੀਗੇ ਉਹਨਾਂ ਦਾ ਇਹ ਹੈਗਾ ਮਤਲਬ ਉਹ ਮੋਨੋਲਿਥ ਜਾਂ ਉਹਨਾਂ ਦਾ ਕੋਈ ਨਿਸ਼ਾਨ ਲਾ ਲਓ, ਹੈ ਨਾ। ਆ ਤੁਹਾਨੂੰ ਮੈਂ ਰਾਹ ਦਿਖਾ ਦਿੰਦਾ, ਵਾਕਿੰਗ ਟਰੈਕ ਹੈ। The fact, phasing light, see it all bright. You will never ride back to life. I apologize, too soon to say I'm fine. Too soon to say I'm fine. Oh, I don't know what to say, what to do, how to make you see. This is nothing can be a life, it might just have been a bad dream. ਇਹ ਸਾਰਾ ਕੁਛ ਲਿਖਿਆ ਹੋਇਆ ਹੱਥ ਨਾਲ ਕਿਸੇ ਪੁਰਾਣੇ ਟਾਈਮਾਂ ਦੇ ਵਿੱਚ। ਦੇਖੋ ਹੁਣ ਮਿਟ ਗਿਆ ਇਹ, ਅੱਜ ਮੈਂ ਹੱਥ ਬਣਾਇਆ ਹੋਇਆ ਕਿਸੇ ਨੇ। ਦੇਖੋ ਇਹ ਪੱਥਰ ਦੇ ਵਿੱਚ ਖੁਣੀ ਹੋਈ ਚੀਜ਼ ਹੈ। ਆਹ ਸ਼ਕਲਾਂ ਬਣਾਈਆਂ ਹੋਈਆਂ, ਆਹ ਦੇਖ ਲਓ,
ਖੁਣਿਆ ਹੋਇਆ ਪੱਥਰ ਦੇ ਵਿੱਚ ਆ ਜੀ। ਬੜਾ ਪੀਸ ਆਫ ਹਾਰਟ। ਜਿੱਦਾਂ ਪੁਰਾਣੇ ਟਾਈਮਾਂ 'ਚ ਇੱਥੇ ਲੋਕ ਰਹਿੰਦੇ ਸੀਗੇ, ਐਬਰੀਜਨਲ ਰਹਿੰਦੇ ਸੀਗੇ, ਉਹਨਾਂ ਕੋਲ ਉਹ ਘਰਾਂ 'ਚ ਥੋੜ੍ਹੀ ਰਹਿੰਦੇ ਸੀ, ਆਈ ਪਹਾੜਾਂ ਪੂੜਾਂ 'ਤੇ ਰਹਿੰਦੇ ਸੀਗੇ ਉਹ, ਠੀਕ ਹੈ। ਇੱਥੇ ਹੀ ਆਪਦਾ ਪੈ ਰਹਿੰਦੇ ਸੀ, ਸੌਂਦੇ ਸੀਗੇ, ਕੋਈ ਉਹਨਾਂ ਦਾ ਆਇਆ ਨਹੀਂ ਸੀਗਾ ਵੀ ਘਰ ਹੈਗਾ, ਇਹ ਆ ਉਹ ਹੈ। ਇਹ ਤਾਂ ਜਦੋਂ ਗੋਰੇ ਆਏ ਉਹਨਾਂ ਨੇ ਆਹ ਚੀਜ਼ਾਂ ਬਣਾਈਆਂ ਇੱਥੇ, ਅਤੇ ਘਰ ਘੁਰ ਉਹਨਾਂ ਕੋਲ ਤਾਂ ਐਡੀ ਟੈਕਨੋਲੋਜੀ ਹੈ ਹੀ ਨਹੀਂ ਸੀਗੀ ਵੀ ਉਹ ਕਲੋਨੀਆਂ ਬਣਾ ਦੇਣ ਇੱਥੇ। ਅਤੇ ਜਦੋਂ ਇੱਥੇ ਪਹਿਲਾਂ ਆਏ ਸੀਗੇ ਆਸਟ੍ਰੇਲੀਆ ਦੇ ਵਿੱਚ, ਜਦੋਂ ਕੈਪਟਨ ਕੁੱਕ ਆਇਆ ਸੀਗਾ, ਉਹਨੇ ਇੱਥੇ ਜਦੋਂ ਨਿਊ ਸਾਊਥ ਵੇਲਸ ਰੱਖਿਆ ਸੀ ਜਾਂ ਉਹ ਆਇਆ ਸੀ ਨਿਊ ਸਾਊਥ ਵੇਲਸ ਦੇ ਵਿੱਚ, ਵਟ ਅ ਪੀਸ ਆਫ ਰੌਕ। ਦੇਖ ਲਓ ਹੁਣ ਤਾਂ ਕੰਗਾਰੂ ਆ ਕੇ ਗਏ ਹੋਣੇ ਇੱਥੇ, ਪਰ ਪਹਿਲਾਂ ਇੱਥੇ ਲੋਕ ਰਹਿੰਦੇ ਸੀਗੇ। ਆ ਉਹਨਾਂ ਦੀਆਂ ਲਿਖਿਆ ਹੋਇਆ ਆਪਦੇ ਬਾਰੇ, ਠੀਕ ਆ। ਆਹ ਦੇਖੋ ਆ ਨਿਸ਼ਾਨ ਬਣਾਇਆ ਸੂਰਜ ਦਾ, ਇਹ ਜਿਹੜਾ ਵਾਈਟ ਸਟੋਨ ਹੁੰਦਾ ਆਪਣਾ, ਆਹ ਦੇਖੋ ਆ ਵੀ ਇੱਥੇ ਕੁਛ ਉਹਨਾਂ ਨੇ ਆਪਦੇ ਬਣਾਏ ਹੋਏ ਆ, ਲੋਗੋ ਵਗੈਰਾ ਨਿਸ਼ਾਨੀਆਂ ਲਾਈਆਂ ਸਾਰੀਆਂ। ਜਿਹੜੇ ਐਬਰੀਜਨੀ ਬੰਦੇ ਸੀਗੇ ਉਹ ਪਹਾੜਾਂ ਦੇ ਪਹਾੜਾਂ ਨੂੰ ਇੱਕ ਇਨਸਾਨ ਸਮਝਦੇ ਸੀਗੇ ਉਹ, ਠੀਕ ਹੈ। ਕਈ ਕਈ ਪਹਾੜ ਇਹੋ ਜਿਹੇ ਜਿਨ੍ਹਾਂ ਨੂੰ ਉਹਨਾਂ ਨੇ ਨਾਮ ਦਿੱਤੇ ਹੋਏ ਆ, ਮਤਲਬ ਜਿਵੇਂ ਕੁਈਨਜ਼ਲੈਂਡ ਦੇ ਵਿੱਚ ਹੈਗੇ ਕਈ ਪਹਾੜ ਜਿਨ੍ਹਾਂ ਦੇ ਕਹਿੰਦੇ ਵੀ ਉਹ ਗੱਲਾਂ ਕਰਦੇ ਆ, ਰਿਲੇਸ਼ਨਸ਼ਿਪ ਹੈ, ਇਹ ਆ ਉਹ ਹੈ ਉਹ। ਬਾਕੀ ਉਹ ਮੈਂ ਇੰਨਾ ਜ਼ਿਆਦਾ ਮੈਨੂੰ ਹਿਸਟਰੀ ਬਾਰੇ ਪਤਾ ਨਹੀਂ ਗਾ, ਬਟ ਆਹ ਦੇਖੋ ਯਾਰ ਪਿਓਰ ਪੀਸ ਆਫ ਹਿਸਟਰੀ ਆ ਇਹ। ਇਹ ਫਾਇਦਾ ਹੁੰਦਾ ਜਦੋਂ ਇਕੱਲਾ ਆਉਂਦਾ ਬੰਦਾ ਨਾ, ਇਹੋ ਜਿਹੇ ਥਾਵਾਂ 'ਤੇ ਰੁਕ ਸਕਦਾ ਹੈ ਨਾ, ਨਹੀਂ ਤਾਂ ਜੇ ਦੋ ਤਿੰਨ ਗੱਡੀਆਂ ਆਪਣੇ ਨਾਲ ਇੱਕ ਬੰਦਾ ਬੋਰ ਹੋ ਗਿਆ, ਠੀਕ ਹੈ, ਉਹ ਕਹੂਗਾ ਨਹੀਂ ਯਾਰ ਛੱਡ ਪਰਾਂ ਚੱਲਦੇ ਹਾਂ। ਦੇਖੋ ਇਹ ਕੇਬਾਂ 'ਚ ਐਂ ਰਹਿੰਦੇ ਸੀਗੇ, ਉਹਨਾਂ ਦੀਆਂ ਕੇਬਾਂ ਸੀਗੀਆਂ ਰਹਿਣ ਵਾਲੀਆਂ। ਆਹ ਸ਼ਕਲਾਂ ਬਣਾਈਆਂ ਹੋਈਆਂ, ਇਹ ਆਏ ਨਹੀਂ, ਇਹ ਖੁਣਿਆ ਅੰਦਰ ਇਹਦੇ ਪੱਥਰ ਦੇ ਅੰਦਰ। ਆ ਦੇਖੋ ਆਹ ਕਿਸੇ ਚਿੜੀ ਦੀ ਫੋਟੋ ਬਣਾਈ ਹੈ ਮੈਨੂੰ ਲੱਗਦਾ। ਦੇਖ ਲਓ ਘਰ ਕਿਸੇ ਦਾ ਹੈ ਨਾ, ਦੇਖੋ ਇੱਥੇ ਐਂ ਬੈਠਾ ਹੋਊਗਾ, ਤੁਹਾਨੂੰ ਦਿਖਾਉਣਾ ਮੈਂ। ਆਏ ਕੋਈ ਪੱਥਰ ਦੇ ਆਏ ਛਾਂ ਦੇ ਵਿੱਚ ਆ ਬੈਠਾ ਹੋਣਾ, ਠੀਕ ਹੈ, ਕਿਉਂਕਿ ਉਹਨਾਂ ਨੂੰ ਪਤਾ ਵੀ ਸੂਰਜ ਉੱਧਰੋਂ ਨਿਕਲਦਾ ਦੂਸਰੀ ਸਾਈਡ ਤੋਂ, ਇੱਧਰੋਂ ਨਿਕਲਦਾ ਸੂਰਜ, ਠੀਕ ਹੈ, ਉੱਤੋਂ ਦੀ ਹੋ ਕੇ ਛਿਪਦਾ ਪਰਲੇ ਸਾਈਡ 'ਤੇ ਹੈ। ਬਹੁਤ ਸੋਹਣੀ ਜਗ੍ਹਾ ਯਾਰ, ਬਹੁਤ ਹੀ ਸੋਹਣੀ ਜਗ੍ਹਾ। ਦੇਖੋ
ਦੇ ਰੌਕ ਤੋਂ ਆਪਾਂ ਆਏ ਆ ਨਾ ਇਹ ਐਬਰੀਜਨੀ ਰੌਕ ਹੈ ਇਹ ਐਬਰੀਜਨਲ ਬੰਦਿਆਂ ਦਾ ਰੌਕ ਆ ਉਹ ਮੈਂ ਜਿਵੇਂ ਦੱਸਿਆ ਸੀਗਾ ਇਹਨੂੰ ਸੱਚੀ ਇਹਨਾਂ ਨੂੰ ਰੱਬ ਵਾਂਗੂ ਮੰਨਦੇ ਆ ਉਹ ਵੀ ਇਹ ਇਹਨਾਂ ਦੇ ਰੱਬ ਆ ਪਹਾੜ ਹੈ ਨਾ ਕਿਉਂਕਿ ਉਹ ਐਸੇ 'ਚ ਹੀ ਰਹੇ ਆ ਇਹਨਾਂ ਨੇ ਉਹਨਾਂ ਨੂੰ ਸ਼ਰਨ ਦਿੱਤੀ ਸੀਗੀ ਠੀਕ ਆ ਉਹਨਾਂ ਨੂੰ ਘਰ ਘੁਰ ਤਾਂ ਬਣਾਉਣੇ ਆਉਂਦੇ ਨਹੀਂ ਸੀਗੇ ਤਾਂ ਉਹ ਬੇਸਿਕਲੀ ਉਹ ਪਹਾੜਾਂ ਦੇ ਵਿੱਚ ਹੀ ਰਹਿੰਦੇ ਸੀਗੇ ਜਿਵੇਂ ਇੱਕ ਮੈਂ ਫਿਲਮ ਦੇਖੀ ਸੀਗੀ ਜਵਾਕਾਂ ਵਾਲੀ ਫਿਲਮ ਆ ਉਹ ਦਾ ਗਰੱਜ ਪਤਾ ਨਹੀਂ ਸ਼ਾਇਦ ਇਹੋ ਜਿਹਾ ਕੁਛ ਹੀ ਹੈ ਪਤਾ ਨਹੀਂ ਫਿਲਮ ਦਾ ਨਾਮ ਹੈ ਤਾਂ ਉਹ ਆਹੀ ਲਾਈਫ ਸਟਾਈਲ 'ਤੇ ਬਣੀ ਹੋਈ ਫਿਲਮ ਹੈ ਬੱਚਿਆਂ ਦੀ ਕਾਰਟੂਨ ਜੀ ਫਿਲਮ ਆ ਉਹ 3D ਐਨੀਮੇਸ਼ਨ ਮੂਵੀ ਹੈ ਤਾਂ ਉਹ ਪਹਾੜਾਂ 'ਚ ਇਹ ਜਿਹੜੇ ਐਬਰੀਜਨੀ ਲੋਕ ਸੀਗੇ ਪਹਾੜਾਂ 'ਚ ਰਹਿੰਦੇ ਸੀਗੇ ਠੀਕ ਆ ਹੁਣ ਉਹ ਪਹਾੜਾਂ ਨੂੰ ਹੀ ਰੱਬ ਮੰਨਦੇ ਆਪਦਾ ਠੀਕ ਆ ਇੱਥੇ ਆਉਂਦੇ ਆ ਆਪਦਾ ਸੈਲੀਬ੍ਰੇਟ ਕਰਦੇ ਆ ਇਹ ਆ ਜਿਹੜਾ ਸਟੋਕਮੈਨ ਨੇ ਕੈਂਪ ਕੀਤਾ ਸੀਗਾ ਜਿਹੜਾ ਮਤਲਬ ਜਿਹਨੇ ਐਕਸਪਲੋਰ ਕੀਤਾ ਏਰੀਆ ਕਿੰਗਸਫੋਰਡ ਦੇ ਨਾਲ ਸੀਗਾ ਇੱਥੇ ਰੀਅਲ ਪੀਸ ਆਫ ਆਰਟ ਆ ਰੀਅਲ ਪੀਸ ਆ ਦੇਖੋ ਪੱਥਰ ਦੇ ਵਿੱਚ ਵਾਈਟ ਸਟੋਨ ਹੈ ਆਹ ਇਹੀ ਤਾਂ ਜਿਹੜੀਆਂ ਚੀਜ਼ਾਂ ਸੀਗੀਆਂ ਐਬਰੀਜਨਲਾਂ ਦੀਆਂ ਪੇਂਟਿੰਗਾਂ ਹੁੰਦੀਆਂ ਆ ਹੀ ਪੱਥਰ ਦੇ ਵਿੱਚ ਤਾਂ ਹੀ ਤਾਂ ਉਹ ਡੋਟਡ ਜਿਹੜੀਆਂ ਹੁੰਦੀਆਂ ਜ਼ਿਆਦਾ ਪੇਂਟਿੰਗਾਂ ਉਹ ਵਾਓ ਆ ਦੇਖੋ ਆ ਕੰਗਾਰੂ ਬਣਾਏ ਹੋਏ ਉਹ ਚਿੜੀਆਂ ਬਾਜ ਜਿਹੜੀਆਂ ਇਹਨਾਂ ਦੀਆਂ ਉਹ ਹੈਗੀਆਂ ਸੁਣ ਮੈਂ ਟੱਚ ਕਰਕੇ ਵੀ ਦੱਸ ਦਿੰਦਾ ਪੱਥਰ ਦੇ ਵਿੱਚ ਬਣੀ ਹੋਈ ਹੈ ਇਹ ਚੀਜ਼ ਕਦੇ ਖਤਮ ਨਹੀਂ ਹੋ ਸਕਦੀ ਕਦੇ ਵੀ ਦੇਖੋ ਪਹਿਲਾਂ ਐਬਰੀਜਨਲ ਰਹਿੰਦੇ ਸੀ ਇੱਥੇ ਉਦੋਂ ਬਾਅਦ ਕੋਈ ਗੋਰਾ ਆਇਆ ਠੀਕ ਹੈ ਜਿਹਨੇ ਇੱਥੇ ਐਕਸਪਲੋਰ ਕੀਤਾ ਇਹਨੂੰ ਆ ਰਾਹ ਨੂੰ ਦੇਖੋ ਆਪਣੇ ਵਾਸਤੇ ਬਣਾਤਾ ਇਹ ਜਗ੍ਹਾ ਬਣੀ ਹੈ ਇੱਥੇ ਉਹ ਬਾਈ ਨੇ ਕੈਂਪ ਕੀਤਾ ਸੀ ਸਟੋਕਮੈਨ ਨੇ ਆਹ ਥਾਂ 'ਤੇ ਠੀਕ ਹੈ ਦੇਖ ਸਕਦੇ ਤੁਸੀਂ ਸਫੈਦੇ ਉਹ ਯਾਰ ਸਫੈਦੇ ਵੀ ਕਿੱਡੇ ਚਿੱਟੇ ਚਿੱਟੇ ਆ ਦੇਖੋ ਯਾਰ ਕਿੱਡਾ ਸੋਹਣਾ ਥਾਂ ਹੈ ਬੈਠਣ ਨੂੰ ਕਿੱਡੀ ਸੋਹਣੀ ਜਗ੍ਹਾ ਕਿੱਡੀ ਵਧੀਆ ਹਵਾ ਚੱਲਦੀ ਹੈ ਇੱਥੇ ਓ ਮਾਈ ਗਾਡ ਬਿਊਟੀ ਹੈ ਯਾਰ ਬਿਊਟੀ ਓਫਿਸ਼ਲੀ ਕਿੰਗਸਫੋਰਡ ਸਮਿਥ ਡਰਾਈਵ 'ਤੇ ਆਪਾਂ ਐਂਟਰ ਹੋ ਗਏ ਹਾਂ ਠੀਕ ਹੈ ਅਤੇ ਬਾਕੀ ਹੁਣ ਦੇਖੋ ਅੱਗੇ ਅੱਗੇ ਕੀ ਸੀਨਰੀਜ਼ ਆਉਂਦੀਆਂ ਕੀ ਉਹਨਾਂ ਦਾ ਮੋਨੋਲਿਥ ਵਗੈਰਾ ਜਾਂ ਜਿਹੜੇ ਉਹਨਾਂ ਦੇ ਆਉਂਦੇ ਆ ਅਤੇ ਹੁਣ ਮੈਂ ਉਵੇਂ ਉਵੇਂ ਅੱਗੇ ਤੁਹਾਨੂੰ ਦਿਖਾਉਂਦਾ ਜਾਂਦਾ ਓਫਿਸ਼ਲੀ ਐਂਟਰੀ ਹੋ ਗਈ ਆਪਣੀ ਕਿੰਗਸਫੋਰਡ ਸਮਿਥ 'ਤੇ ਲੰਚ ਦਾ ਇਟਸ ਗੁੱਡ ਫਨ
ਜਿਹੜੀ ਲੋਕੇਸ਼ਨ ਹੈ ਪੁਲਿਸ ਸਟੇਸ਼ਨ ਹੈ ਪੁਰਾਣਾ ਜੇਲ੍ਹ ਠੀਕ ਹੈ ਜਿਹੜੇ ਦਰੂ ਦਰੂ ਪੀ ਕੇ ਜਾਂ